ਉਹਨੂੰ ਵਾਓ ਮੈਂ ਪੱਠੇ ਗਣਾ ਤੁਹਾਨੂੰ ਲੋਕਾ ਠੀਕ ਹੈ ਮੈਂ ਵੇਖ ਲਾ ਬੈਂਦਾ ਅੱਡੇ ਤੇ ਯਾਰ ਜਾਮਣਾ ਤੋਂ ਤੇ ਫੇਰ ਮੈਂ ਰੋਸ ਕਰਾਂ ਇੰਨੇ ਗੱਲ ਹੈ ਤਕੜੋ ਜਾ ਐਡਾ ਲੰਮਾ ਮੇਰਾ ਛਾਂਟਾ ਹੀ ਠੰਡ ਤੇ ਮਾਰੇ ਜੀ ਮਾੜੀ ਕਰਾਂ ਆੜੀ ਤਾਂ ਹੋਰ ਕੀ ਆੜੀ ਹੈ ਇੱਕ ਵਾਰ ਤੂੰ ਚੜ ਜਾਵੇ ਤਾਂ ਕਾਣੀਆਂ ਕਰਤੇ ਪਿੱਛਾ ਮੈਂ ਕਹੇ ਤੈਨੂੰ ਮੈਂ ਚੜੀਏ ਰਹੀਆਂ ਅੱਗੇ ਆਖੇ ਰੋਲਾ ਇਹਨੂੰ ਹੀ ਹੋਵੇ ਤੂੰ ਮੈਨੂੰ ਲਾਇ ਜਾ ਚੋ ਦੋ ਬੰਦੇ ਵਾਸੂ ਚੜੇ ਤੇ ਪੱਦੇ ਹੋ ਗਏ ਹੋਰ ਆਈ ਬਾਈ ਬੜੇ ਛੋਲੇ ਖਵਾਏ ਹਾਂ ਛੋਲੇ ਖਾ ਹੋ ਗਿਆ ਕਿ ਤਾਂ ਤੂੰ ਆਈ ਉਹ ਆ ਜਾਂ ਤੂੰ ਦਾ ਚਾਹ ਦਾ ਪਤਾ ਹੋਰ ਆ ਜਿਹੜਾ ਤੂੰ ਲੱਗ ਰਹੀ ਹੈ ਮੈਂ ਨਾ ਪੁਰਾਣੇ ਨੌਜਵਾਨਾਂ ਹਾਂ ਤਾਂ ਮੈਂ ਸ਼ੌਕੀਨ 60,000 ਭਰਿਆ ਮੈਨੂੰ ਕਿਹਾ ਕਿ ਚੱਕ ਕਰਦਾ ਬੋਲ ਉਹ ਨਸਲਾਂ ਦੀਆਂ ਘੋੜੀਆਂ ਦੇ ਨਾਂ ਹੁੰਦੇ ਨੇ ਕਾਉਂਟਰਾ ਸ਼ਬਾਨ ਨੂੰ ਵੱਜਣੇ ਵੇਖੇ ਤੁਹਾਡੇ ਤੇ ਘਰ ਤੇ ਕੋਲ ਪੇੜ ਬਣਿਆ ਖਿਆਲ ਹੀ ਕਰੇ ਕਿ ਉਤਾਵਲੇ ਹੁੰਦੇ ਨੇ ਪੇੜ ਚੀਰ ਕੇ ਤੁਹਾਡੇ ਘਰ ਗਿਆ ਸਾਹਿਬ ਆਪਣੇ ਘਰ ਬੈਠਾ ਤੇ ਨਾ ਹੁੰਦਾ ਕੁਝ ਨਹੀਂ ਆ ਸਾਡਾ ਬੈਠਾ ਕੁਝ ਨਹੀਂ ਹੋ ਜਾਣਾ ਹੁੰਦਾ ਥੋੜੀ ਜਿਹੀ ਸੱਟ ਦਾ ਪਚਾਵਾ ਕੋਈ ਦੇ ਤੇ ਬੈਠ ਕੇ ਤਾਂ ਨਹੀਂ ਕਰੇ ਜਲਦੀ ਆ ਮੈਂ ਤਾਂ ਜਿੱਦਾਂ ਰੱਬਾ ਆਈ ਸੋਰੀ ਨਹੀਂ ਹਮਦੇ ਭਾਈ ਮੈਂ ਤੇ ਪੱਠਿਆਂ ਦੀ ਬਦਾ ਆਪਣੇ ਵੇਲੇ ਹੀ ਰਗੜ ਲਈ ਹਾਂ ਅੱਛਾ ਬਾਬਾ ਇੱਥੇ ਮੈਂ ਬੋਲਾਂ ਨਹੀਂ ਬੋਲ ਸਾਈ ਸਾਹਮਣੇ ਲਾਇਆ ਬੋਲ ਤੂੰ ਜਾ ਆ ਛੁੱਟੀ ਦੇ ਦੇਣ ਮੈਂ ਬੋਲ ਲਾ ਮੈਂ ਮੋੜ ਸਾਡੀ ਬਰੇ ਕਰਕੇ ਮੈਂ ਉਹਨੂੰ ਫੋਨ ਕਰਾਂ ਅਸਾਂ ਤੋਂ ਮੈਂ ਚੁੱਪ ਦੇ ਪਾਇਆ ਤੇ ਇਹ ਬਾਤ ਯਾਰ ਉਹ ਤੇ ਸਾਰੇ ਆਖਣ ਕੋਈ ਨਾ ਹੋਗੀ ਵਾਹ ਜੇ ਬਾਂਦਾ ਹੀ ਹਾਥ ਪੱਟੇ ਆਵਾਂ ਵਾਲਾ ਮੈਂ ਪੱਠਿਆਂ ਵਾਲਾ ਚਲੋ ਪੱਠਿਆਂ ਵਾਲਾ ਤਾਂ ਬੰਨੇ ਹਯਾਤ ਤੇਰੀ ਦਾ ਬਣਾ ਆਲੇ ਉਹ ਮੱਖਾ ਲਾਇਆ ਆਂਦਾ ਕਰ ਇਹਨੂੰ ਨਾਲ ਲਾਈ ਗਿਆ ਘਰ ਸੱਜੀ ਮੋਠ ਮਾਰਦੇ ਤੇ ਮੂੰਹ ਉਹਦੇ ਬਿੱਦੂ ਹੈ ਬਿਰਾ ਘਰ ਕੋਈ ਨੋ ਸੇ ਤੁਹਾਡੇ ਘਰ ਚ ਮੋਸ਼ ਕੌਣ ਬਸੇ ਲਾਇਆ ਹੋਇਆ ਤਾਂ ਬੰਦਾ ਹੀ ਆਪ ਨਹੀਂ ਕਰੇ ਤੇ ਮੇਰੇ ਘਰ ਬੰਦਾ ਰਹੇ ਜੇ ਆ ਨੂੰ ਬਲੋਚ ਤੇਰੇ ਘਰ ਕਿਹੜਾ ਘੋੜਾ ਤੇਰੀ ਕੌਮ ਦਾ ਹੀ ਉਹ ਬੰਦਾ ਕੋੜਾ ਕੋੜਾ ਕਰੇ ਨਾ ਤੂੰ ਅਦਰ ਮਗਿੰਦਾ ਪਿਆ ਕਹਿੰਦੇ ਆਖੇ ਬਾਰੇ ਨਹੀਂ ਲੱਗਦੀਆਂ ਉਹ ਸਾਡੇ ਮਨ ਘੋੜਾ ਆਂਦਾ ਕਿਹੜਾ ਘੋੜਾ ਆਂਦਾ ਕਿਹੜਾ ਬੰਦਾ ਆ ਬੈਠਾ ਜੀ ਮੈਨੂੰ ਕੋੜਾ ਨਾ ਵਾਹ ਨੂੰ ਤੂੰ ਹੀ ਕਰ ਲਾ ਬਦੇ ਹੋ ਵੈਸੀ ਤੂੰ ਤਾਂ ਦੁਆ ਬਿਰਾ ਮੈਂ ਰੁਦੇ ਰਹਿਣਾ ਤੇ ਮੈਂ ਤੁਹਾਡੀ ਫਰਾਣੀ ਟੁੱਟੀ ਕੀਤੀ ਤੂੰ ਤਾਂ ਮੈਨੂੰ ਚੌਕ ਤੇ ਚਲਾ ਜਾ ਤੁਸੀਂ ਘਰਾਂ ਦੇ ਖਲੋ ਚੜਨ ਵਾਲਾ ਕੋਈ ਹੈ ਮੈਂ ਤੈਨੂੰ ਲਾ ਬੈਣਾ ਅੱਡੇ ਤੇ ਦਿਲ ਤਾਂ ਇੰਨਾ ਦਾ ਬੈਠੀ ਦੇ ਨਾਲ ਤੂੰ ਦੁਆ ਬਿਰਾ ਦਾ ਮੁਲਕ ਇਹ ਤਾਂ ਆਦਤ ਤੇਰੀ ਮਾਂ ਦੀ ਆ ਅਜੇ ਨਾ ਮਤਲਬ ਹੈ ਕਿ ਮਾਂ ਦੀ ਕਮਾਈ ਖੰਦਾ ਨਾ ਤਾਂ ਮੂੰਹ ਤੇ ਨੂਰ ਕੋਈ ਨਹੀਂ ਮੇਰੇ ਨਾਲ ਗੁਜ਼ਾਰ ਦਾ ਲਾਈ ਤਾਂ ਘਰ ਭਾਣਾ ਨੂੰ ਹੀ ਦੱਸੇ ਅਗਲੇ ਦਿਨ ਮੈਂ ਸਾਰ ਹੋਇਆ ਖਵਾਉਂਦੇ ਦੀਆਂ ਬਹਿਣਾ ਆਖਣ ਪਈਆਂ ਕਦੀ ਘੋੜਾ ਹੀ ਨਾ ਹੋਣ ਦੋ ਪਸੰਦ ਦਾ ਮੈਂ ਸਾਰ ਹੋਇਆ ਖਲੋ ਤੇ ਕੱਪੜੇ ਸੁਕਾਉਣ ਖਲੋ ਭਾਣਾ ਤਾਂ ਆਦੀ ਹੋਈ ਹੈ ਬਹਿਣਾ ਦੀ ਉਹਨਾਂ ਨੂੰ ਇੱਕ ਪਾਸੇ ਰੱਖ ਮੈਂ ਘੋੜੋ ਹਾਂ ਉਹ ਤੋਂ ਹਾਂ ਵਾਹ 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 ਉਹਦਾ ਤਾਂ ਇਲਾਜ ਕੋਈ ਨਹੀਂ
कोई नाले मेरे कोल ही कोई सीधे करो राती चोर आए तो काट टाप ते अग्गा गया मैं आखे मेरा चोर ਜਿਹੜਾ ਤੈਨੂੰ ਛੋੜਨਾ ਤੈਨੂੰ ਸ਼ੱਕ ਹੀ ਤਾਂ ਇਹਨੂੰ ਹੈ भाई कोई ए वो बिरा है ना जेंदी मेरे बाप नाल गगूटी बद्दी हुई मैं तुम्हारी भूख कर दिए नाम दा नहीं तो जिन्हें तू आते ਆਖਿਆ ਵਾ ਕੌਣ ਗੱਭਰੂ ਹੈ ਕਬੂਟੀ ਦੀ ਗੱਲ ਹੈ ਤੂੰ ਤਾਂ ਘੱਟ ਤੂੰ ਹੀ ਜੋੜ ਇੱਕ ਬੜਾ ਪਕੜਾ ਚਾ ਬੱਤਾ ਹੀ ਤੇ ਮੈਨੂੰ ਕਿਤੇ ਸਿੰਧੀ ਕਰ ਦੋ ਛੋਰੀ ਦਾ ਦਾਤ ਚੈਂਦਾ ਹੁਣ ਜਾਣਦਾ ਕਿ ਤੁਹਾਡੇ ਘਰ ਤੇ ਆ ਘਰੇ ਬੈਠੇ ਹੁੰਦੇ ਆ। मेरी कमाई की जे गति ने जो बहना दा दाज रहंदे अगले हाज करे नहीं ना घर देश भला वाली ਤੇ ਘੰਟੀ ਤਾਂ ਲਵਾ ਲਾ ਉਹ ਪਤਾ ਤੇ ਖੜਕ ਤੇ ਪਤਾ गति नहीं रे वहीं चाले बदन बाज बहन ਉੱਪਰ ਰੋ ਗਈ ਤੇ ਟਪੈਂਦੇ ਆ ਤੈਨੂੰ ਸਾਈਡ ਤੇ ਕੀਤਾ ਭੈਣ ਬਚਾ ਲਈ ਤੈਨੂੰ ਤਾਂ ਲਗਾ ਕੇ मैं उठो के टाप मैं तुम्हारी भूख कर दी नहीं तो निकली तुम्हारे घर की हालत है तो काम नहीं छोड़ेगा ਨਾ ਪਿਆ ਕੋਲ ਤਾਂ ਮੈਂ ਰਾਜੇ ਬਣ ਗਿਆ ਮੈਂ ਢੋਲ ਢੋਣਾ ਘਰ ਬੈਠਾ ਤੂੰ ਹੁਣ ਮੈਨੂੰ ਤੇ ਮੈਂ ਤਾਂ ਛੋੜ ਤਾਂ ਨਹੀਂ ਮੈਂ ਜਾਵਾਂ ਤਾਂ